ستنام شری واہ گرو گرو گریب نواز گرو گرنتھ صاحب جیو مہاراج تیر کون کون گن کہہ کہہ گاواں توں صاحب گنی ندھانا تمری مہما برن نہ سکھوں توں ٹھاکر اونچ بھگوانا میں مورکھ کی کیتک بات ہے کوٹ پردی تریارے گرو نانک جن سنیا دیکھیا سے پھر گربھاس گربھاس نہ پریا رے ठाकरो बैरागरो मैं जेही खड़ चेरी राम तू सागरो रतनागरो हौसार न जाना तेरी ਜਿਬਾਇਕ ਤੇ ਅਨੇਕ ਗੁਣ ਤੇਰੇ ਜਿਬਾਇਕ ਤੇ ਅਨੇਕ ਗੁਣ ਤੇਰੇ ਨੇ केड़े केड़े गावा मालता जिहवा एक ते अनेक गुण तेरे ने केड़े केड़े गावा मालता एक ते अनेक गुण तेरे ਕਿਹੜੇ ਗਾਵਾਂ ਮਾਲਕਾ ਬਾਇਕ ਤੇ ਅਨੇਕਾਂ ਗੁਣ ਤੇਰੇ ਨੇ ਕਿਹੜੇ ਕਿਹੜੇ ਗਾਵਾਂ ਮਾਲਕਾ Bye.
गहर गंभीर गुणी गहीर वट मेरे साहिबाजी गहर गंभीर गुणी गहीर साहिबाजी गहर وڈے میرے صاحب جی گہر گمبھیر گنی گہیرا وڈے میرے صاحب جی گہر گمبھیر گنی گہیرا وڈے میرے صاحب گہر گمبھیرا گنی گہیرا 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 میرے صاحب جی گہر گمبھیر گنی گہیرا وڈے میرے صاحب جی گہر گمبھیر گنی گہیرا پاگ متھا ہے تے نانک خالق مان دو اکھا بند کر کے بیٹھو سارے بولو جی واہگرو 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 واہ گرو واہ گرو
ਵੱਲਭ ਜੀ ਵਾਹਿਗੁਰੂ ਵਾਹ
سارے اکھاں بند کر کے چوکڑے مار کے بیٹھو سارے بولو جی سارے کرپا کرو کوئی رسنا مان جی نہ رو اپنے پلے لئی جپنا کسے دے واسطے نہیں اپنے پلے لئی اپنے سکھ لئی اپنے من دی شانتی لئی ٹل نہ کرو سارے اکھاں بند کر کے بیٹھ سارے جپو جی ساری سنگت بولو واشرو
Ooh.
Bruce.
मेरा मन तन बहुत
ਹਰ ਮਨ ਮੰਨੇ ਮਿਲ ਹਰ ਮਨ ਮੰਨੇ ਮਿਲ ਹਰ ਮਨ ਮੰਨੇ ਮਿਲ ਹਰ ਮਨ ਮੰਨੇ ਹਰ ਪ੍ਰਭ ਪਿਆਰਾ ਦਸ ਗੁਰ ਦਸ ਗੁਰ ਮਿਲ ਹਰ ਮਨ ਮੰਨੇ ਮਿਲ ਹਰ ਮਨ ਮੰਨੇ ਮਿਲ ਹਰ ਮਨ ਮੰਨੇ ਮਿਲ ਹਰ ਮਨ ਮੰਨੇ ਹੋ ਮੂਰਖ ਕਾਰੈ ਲਾਈਆ ਜੀ ਲਾਈਆ ਨਾਨਕ ਹਰ ਕੰਮੇ ਨਾਨਕ ਹਰ ਨਾਨਕ ਹਰ ਕੰਮੇ ਨਾਨਕ ਹਰ ਕੰਮੇ ਹਾਂ ਮੂਰਖ ਵਾਹਿਗੁਰੂ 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 ਵਾਹਿਗੁਰੂ
वाहिगुरु अपनी कृपा करके अपना नाम जपाओ जी तुसी अपनी कृपा करके अपना नाम जपाओ जी वाहिगुरु अपनी कृपा करके अपना नाम जपाओ जी वाहिगुरु अपनी कृपा करके अपना नाम जपाओ जी वाहिगुरु अपनी कृपा अपना नाम जपावो जी वाहिगुरु अपनी कृपा करके अपना नाम जपावो जी वाहिगुरु अपनी कृपा करके अपना नाम जपावो जी वाहिगुरु अपनी कृपा करके वाहिगुरु अपनी कृपा करके अपना नाम जपावो जी परम सत्कारयोग सतगुरां दी साजी नवाजी गुरु प्यारी गुरु स्वारी गुरु का खास रूप गुरु खालसा सतसंग जी रसना पवित्र करो गुरु साहब जी की बख्शिश दोहराओ प्यार नाल फतेह बुलाओ कोई रसना वांझी ना रवे बुलंद आवाज विच आखो जी वाहेगुरु जी का खालसा वाहेगुरु जी की फतेह। सतगुरु जी ने महान कृपा कीती है चार रोजा गुरु मान्यो ग्रंथ चेतना समागम कलकत्ता शहर इलाके दिया संगतां नूं प्राप्त होया अज दूसरे द्वार विच समूलियत करन वास्ते सचे पातशाह जी दे चरणा विच नतमस्तक होण वास्ते दूरों नेड़ों चल के संगतां पुज रहीआं हन जितना समा गुरु साहब बख्शिश करदे ने मन बिरतियां नूं एकाग्र करके बैठण दा यतन करो जिहड़ी संगत अजे आ रही है वो जिथे जिथे जगह मिले सतगुरु जी दे चरणा विच सजना है जिन्हां बीबियां कोल बच्चे न्याणे ने
ਤੇ ਰੌਲਾ ਪਾਉਂਦੇ ਨੇ। ਉਹਨਾਂ ਬੱਚਿਆਂ ਦਾ ਖਿਆਲ ਉਹ ਭੈਣਾਂ ਖੁਦ ਰੱਖਣ। ਜੇ ਬੱਚੇ ਨਹੀਂ ਰੌਲਾ ਪਾਉਣੋਂ ਹਟਦੇ ਤੇ ਪਿੱਛੇ ਬੈਠਿਆ ਜਾ ਸਕਦਾ ਹੈ ਤਾਂ ਜੋ ਦੂਸਰੀ ਸੰਗਤ ਦੀ ਇਕਾਗਰਤਾ ਵਿੱਚ ਫਰਕ ਨਾ ਪਵੇ। ਰੱਬ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਇਕਾਗਰ ਚੀਤ। ਕੋਈ ਗਾਵੇ ਕੋ ਸੁਣੈ, ਹਰ ਨਾਮਾ ਚਿਤ ਲਾਏ। ਕਹੋ ਕਬੀਰ ਸੰਸਾ ਨਹੀਂ ਅੰਤ ਪਰਮਗਤ ਪਾਏ। ਕੋਈ ਗਾਵੇ ਕੋਈ ਸੁਣੇ ਪਰ ਚਿਤ ਲਾ ਕੇ, ਗਾਉਣ ਵਾਲੇ ਦਾ ਚਿੱਤ ਵੀ ਲੱਗੇ ਤੇ ਸੁਣਨ ਵਾਲੇ ਦਾ ਚਿੱਤ ਵੀ ਲੱਗੇ। ਕਬੀਰ ਸਾਹਿਬ ਕਹਿੰਦੇ ਨੇ ਜੇ ਸੁਣਨ ਵਾਲਾ ਵੀ ਜੁੜ ਗਿਆ ਤੇ ਸੁਣਾਉਣ ਵਾਲਾ ਵੀ ਜੁੜ ਗਿਆ ਫਿਰ ਸੰਸਾ ਨਾ ਕਰਿਓ, ਦੋਵੇਂ ਮੁਕਤ ਹੋ ਜਾਣਗੇ। ਆਖੋ ਸਤਨਾਮ। ਸੁਣਨ ਵਾਲਾ ਵੀ ਤੇ ਸੁਣਾਉਣ ਵਾਲਾ ਵੀ ਅਗਰ ਜੁੜ ਗਏ। ਜਹ ਕੀਰਤਨ ਤੇਰਾ ਸਾਧੂ ਗਾਵੇ ਤਹ ਮੇਰਾ ਮਨ ਲੱਗੇ। ਗੁਰਮੁਖੋ ਸਾਧਨਾ ਹੋਣੀ ਬੜੀ ਲਾਜ਼ਮੀ ਹੈ। ਕੋਈ ਢਾਡੀ ਹੋਵੇ ਚੰਗੀ ਗੱਲ ਹੈ, ਪਰ ਢਾਡੀ ਸਾਧੂ ਜ਼ਰੂਰ ਹੋਣਾ ਚਾਹੀਦਾ। ਕੋਈ ਰਾਗੀ ਹੋਵੇ ਸਤਿਗੁਰੂ ਨੇ ਗੁਣ ਬਖਸ਼ਿਆ ਚੰਗੀ ਗੱਲ, ਪਰ ਸਾਧੂ ਜ਼ਰੂਰ ਹੋਣਾ ਚਾਹੀਦਾ। ਕਥਾਵਾਚਕ ਸੰਸਾਰ ਨੂੰ ਸੇਧ ਦਿੰਦੇ ਨੇ, ਉਹ ਸਾਧੂ ਹੋਣਾ ਵੀ ਲਾਜ਼ਮੀ ਹੈ। ਸਾਧਨਾ ਕਰਨ ਵਾਲਾ ਸਾਧੂ ਹੈ, ਕੱਪੜਿਆਂ ਦਾ ਨਾ ਭੇਖਦਾ ਨਾ ਸਾਧੂ ਨਹੀਂ। ਕਿਸੇ ਵੀ ਰੂਪ ਚ ਹੋ ਸਕਦਾ, ਜ਼ਰੂਰੀ ਨਹੀਂ ਉਹ ਚੋਲਾ ਪਾਉਂਦਾ ਜਾਂ ਗੋਲ ਪੱਗ ਬੰਨਦਾ। ਕੋਈ ਵੱਖਰੀ ਪਹਿਚਾਣ ਪਹਿਰਾਵਾ ਤੇ ਹੈ ਹੀ ਨਹੀਂ, ਦੱਸੀ ਹੀ ਨਹੀਂ ਕਿਤੇ ਵੀ ਏਦਾਂ ਦੇ ਕੱਪੜਿਆਂ ਵਾਲਾ ਸਾਧੂ ਮੰਨਿਓ। ਨੌ ਦੁਆਰੇ ਸਾਧ ਸਾਧ ਕਹਾਇਆ, ਨੌ ਦੁਆਰਿਆਂ ਨੂੰ ਜਿਨ੍ਹਾਂ ਨੇ ਸਾਧ ਲਿਆ ਹੈ ਉਹ ਸਾਧੂ ਹਨ। ਸੋ ਸਾਧਨਾ ਬੜੀ ਲਾਜ਼ਮੀ ਹੈ, ਇਹਦੇ ਤੋਂ ਬਿਨਾਂ ਜੀਵਨ ਫਿੱਕਾ ਹੈ, ਬੇਰਸ ਹੈ। ਅੰਮ੍ਰਿਤ ਵੇਲੇ ਉੱਠਣਾ, ਹੁਣ ਜਿਵੇਂ ਆਪਾਂ ਕੁਝ ਸਮਾਂ ਸਿਮਰਨ ਕਰਦੇ ਸਨ ਪਏ, ਜਿਹੜੇ ਗੁਰਮੁਖੋ ਸਿਮਰਨ ਕਰਨ ਵਾਲੇ ਹਨ ਉਹਨਾਂ ਦੇ ਸਰੀਰ ਵਿੱਚ ਤਰੰਗਾਂ ਉੱਠਦੀਆਂ ਹਨ, ਚਰਨਾਹਟ ਛਿੜਦੀ ਹੈ ਉਹਨਾਂ ਦੇ ਸਰੀਰ ਵਿੱਚ ਜਿਹੜੇ ਸਿਮਰਨ ਵਾਲੇ ਨੇ। ਦੂਜਿਆਂ ਦੇ ਉੱਪਰੋਂ ਹੀ ਲੰਘ ਜਾਂਦਾ ਸਾਰਾ ਕੁਛ, ਜਾਂ ਕਹਿਣਗੇ ਲੈ ਦੱਸ ਆ ਵਾਹਿਗੁਰੂ ਵਾਹਿਗੁਰੂ ਤੇ ਓਦਾਂ ਹੀ ਕਰ ਲੈਣਾ, ਕੋਈ ਗੱਲ ਸੁਣਾਓ, ਕੋਈ ਸਾਖੀ ਸੁਣਾਓ, ਕੋਈ ਵਿਚਾਰ ਕਰੋ, ਇਹ ਤੇ ਇਹਦਾ ਕੀ ਫਾਇਦਾ, ਏਦਾਂ ਦੇ ਵੀ ਨੇ ਵਿੱਚ। ਪਰ ਜਿਹੜੇ ਕਰਨ ਵਾਲੇ ਹਨ, ਭਜਨ ਕਰਦੇ ਨੇ, ਬੈਠਦੇ ਨੇ, ਉਹ ਤੇ ਜਦੋਂ ਵੀ ਕੋਈ ਸਿਮਰਨ ਕਰੇਗਾ ਉਹਨਾਂ ਨੂੰ ਚਾਹ ਚੜ ਜਾਂਦਾ, ਕਿਉਂਕਿ ਉਹਨਾਂ ਦੀ ਅੰਦਰਲੀ ਲੈ ਜਿਹੜੀ ਇੱਕਮਿਕ ਹੋ ਜਾਂਦੀ, ਇੱਕਮਿਕਤਾ ਹੋ ਜਾਂਦੀ, ਇੱਕ ਸੁਰ ਹੋ ਜਾਂਦੀ। ਅੰਦਰ ਵੀ ਚੱਲ ਰਿਹਾ ਹੈ, ਬਾਹਰ ਵੀ ਚੱਲ ਰਿਹਾ, ਫਿਰ ਰਸ ਬਣ ਜਾਂਦਾ। ਅੰਦਰ ਤੇ ਈਰਖਾ ਹੈ, ਅੰਦਰ ਦਵੈਸ਼ ਹੈ, ਅੰਦਰ ਨਿੰਦਿਆ ਹੈ, ਅੰਦਰ ਵਿਕਾਰ ਚੱਲ ਰਹੇ ਨੇ, ਬਾਹਰ ਸਿਮਰਨ ਚੱਲ ਰਿਹਾ, ਇਹਦਾ ਕੀ ਅਸਰ ਹੈ? ਮਨ ਤੇ ਵਿਕਾਰੀ, ਖਿਆਲਾਤ ਚੰਗੇ ਨਹੀਂ, ਸੋਚ ਚੰਗੀ ਨਹੀਂ ਤੇ ਬਾਹਰ ਸਿਮਰਨ ਚੱਲੇ ਪਿਆ, ਕੋਈ ਰਸ ਨਹੀਂ, ਬੇਰਸ ਆਨੰਦ ਨਹੀਂ। ਜਿਹਦੇ ਅੰਦਰ ਚੱਲਦਾ ਹੈ, ਜਦੋਂ ਵੀ ਬਾਹਰ ਸਿਮਰਨ ਹੋਏਗਾ ਆਨੰਦ ਆ ਜਾਏਗਾ, ਉਹਨੂੰ ਤੇ ਪਤਾ ਹੀ ਨਹੀਂ ਲੱਗੇਗਾ ਟਾਈਮ ਕਿੰਨਾ ਹੋ ਗਿਆ, ਰਸ ਬਣ ਜਾਏਗਾ। ਜਿਹੜੇ ਸਿਮਰਨ ਜਿਨ੍ਹਾਂ ਦਾ ਚੱਲਦਾ ਹੈ, ਜਦੋਂ ਕੋਈ ਭਾਈ ਸਾਹਿਬ ਕੀਰਤਨ ਕਰਨਗੇ ਜੁੜ ਕੇ, ਉਦੋਂ ਵੀ ਉਹਨਾਂ ਦਾ ਸਿਮਰਨ ਚੱਲੇਗਾ। ਜਦੋਂ ਕਥਾ ਸੁਣਦਿਆਂ ਸੁਣਦਿਆਂ ਕੋਈ ਬਚਨ ਪਿਆਰ ਵਾਲਾ ਆ ਜਾਏਗਾ, ਸਿਮਰਨ ਚੱਲਣ ਵਾਲਿਆਂ ਦਾ ਸਿਮਰਨ ਬਚਨ ਸੁਣ ਕੇ ਹੀ ਚੱਲ ਪੈਂਦਾ। ਅੰਮ੍ਰਿਤਸਰ ਦਰਬਾਰ ਸਾਹਿਬ ਇੱਕ ਐਸਾ ਅਸਥਾਨ ਹੈ, ਭਜਨ ਕਰਨ ਵਾਲੇ ਜਦੋਂ ਦਰਬਾਰ ਸਾਹਿਬ ਦੀਆਂ ਪ੍ਰਕਰਮਾਂ 'ਚ ਵੜਦੇ ਨੇ ਉਹਨਾਂ ਦਾ ਸਿਮਰਨ ਚੱਲ ਪੈਂਦਾ, ਦੂਜਿਆਂ ਦਾ ਨਹੀਂ ਚੱਲਦਾ। ਜਿਹੜੇ ਸਿਮਰਨ ਕਰਦੇ ਨੇ ਚੱਲਦਾ ਜਿਨ੍ਹਾਂ ਦਾ, ਜਦੋਂ ਦਰਬਾਰ ਸਾਹਿਬ ਦੀਆਂ ਪ੍ਰਕਰਮਾਂ 'ਚ ਵੜਨਗੇ ਉਹਨਾਂ ਦਾ ਸਿਮਰਨ ਚੱਲ ਪਏਗਾ। ਆਪਾਂ ਤੇ ਦਸਾਂ ਮਿੰਟਾਂ 'ਚ ਹੀ ਦੇਖ ਕਰਾਈ, ਮੱਥਾ ਟੇਕਿਆ, ਗੇੜਾ ਦੇ ਕੇ ਪ੍ਰਕਰਮਾਂ 'ਚ ਮੁੜ ਆਉਂਦੇ ਹਾਂ, ਉਹਨਾਂ ਦਾ ਆਉਣ ਨੂੰ ਜੀ ਨਹੀਂ ਕਰਦਾ। ਉਹਨਾਂ ਦਾ ਜੀ ਕਰਦਾ ਗੁਰੂ ਰਾਮਦਾਸ ਦੇ ਚਰਨਾਂ 'ਚ ਬੈਠੇ ਰਹੀਏ, ਉੱਥੇ ਬੜਾ ਭਜਨ ਹੋਇਆ, ਉੱਥੇ ਬੜੇ ਸ਼ਹੀਦਾਂ ਦਾ ਖੂਨ ਡੁੱਲਿਆ, ਉੱਥੇ ਬੜਿਆਂ ਸਿੰਘਾਂ ਨੇ ਆਪਾਂ ਸਮਰਪਿਤ ਕੀਤਾ ਸਤਿਗੁਰੂ ਨੂੰ,
ਉਹ ਧਰਤੀ ਬੜੀ ਪਵਿੱਤਰ ਹੈ ਤੇ ਇਸ ਕਰਕੇ ਉੱਥੇ ਸਿਮਰਨ ਕਰਨ ਵਾਲੇ ਜੁੜ ਜਾਂਦੇ ਨੇ ਸਾਰੇ ਪਾਸਿਆਂ ਤੋਂ ਉਹਨਾਂ ਦਾ ਧਿਆਨ ਟੁੱਟ ਜਾਂਦਾ ਹੈ ਉੱਥੋਂ ਦੇ ਬਣ ਕੇ ਰਹਿ ਜਾਂਦੇ ਗੋਰੇ ਉੱਥੇ ਇੱਕ ਦੋ ਏਦਾਂ ਦੇ ਨੇ ਇੱਕ ਬੀਬੀ ਹੈ ਜਰਮਨ ਤੋਂ ਆਈ ਹੋਈ ਹੈ ਚਾਰ ਮਹੀਨੇ ਜਾਂਦੀ ਹੈ ਜਰਮਨ ਚਾਰ ਮਹੀਨੇ ਥੋੜੀ ਬਹੁਤ ਕਮਾਈ ਕਰਦੀ ਹੈ ਕੰਮ ਕਰਦੀ ਹੈ ਬਸ ਉਹਦੇ ਨਾਲ ਹੀ ਉਹਨੂੰ ਪਤਾ ਵੀ 2 ਲੱਖ ਰੁਪਇਆ 3 ਲੱਖ ਬਣ ਗਿਆ ਖਰਚਾ ਕਰਨ ਲਈ 8 ਮਹੀਨੇ ਫਿਰ ਦਰਬਾਰ ਸਾਹਿਬ ਆ ਜਾਂਦੀ ਪਰਿਕਰਮਾ ਵਿੱਚ ਬੈਠੀ ਰਹਿੰਦੀ ਹੈ ਲੰਗਰ ਚ ਸੇਵਾ ਕਰਦੀ ਰਹਿੰਦੀ ਹੈ ਉਹਦਾ ਜੀ ਨਹੀਂ ਕਰਦਾ ਜਾਣ ਨੂੰ ਕੱਲ ਵੀ ਅਰਜ ਕੀਤੀ ਸੀ ਗੁਰਾਂ ਦੀ ਪ੍ਰੀਤ ਸਾਰੇ ਜੱਗ ਨਾਲੋਂ ਮਿੱਠੀ ਹੈ ਪਰ ਉਹਨਾਂ ਨੂੰ ਕੀ ਪਤਾ ਜਿਹਨਾਂ ਲਾ ਕੇ ਨਾ ਡਿੱਠੀ ਹੈ ਜਿਹਨਾਂ ਦੀ ਲੱਗੀ ਨਹੀਂ ਉਹਨਾਂ ਨੂੰ ਤੇ ਨਹੀਂ ਪਤਾ ਲੱਗ ਸਕਦਾ ਪਰ ਜਿਹਨਾਂ ਦੇ ਅੰਦਰ ਲੱਗੀ ਹੋਈ ਹੈ ਉਹ ਰਹਿ ਨਹੀਂ ਸਕਦੇ ਉਹ ਬਚ ਨਹੀਂ ਸਕਦੇ ਉਹਨਾਂ ਨੂੰ ਤੇ ਚਾਹ ਚੜ ਜਾਂਦਾ ਜਦੋਂ ਸਿਮਰਨ ਦੀ ਭਜਨ ਦੀ ਨਾਮ ਦੀ ਗੱਲ ਆਵੇ ਇਹ ਵੀ ਚੰਗਾ ਹੈ ਗੁਰਮੁਖੋ ਚਲਾਉਣਾ ਤੇ ਜੀਭ ਤੋਂ ਹੀ ਪੈਂਦਾ ਪਹਿਲਾਂ ਜੀਭ ਨਾਲ ਬੋਲਣਾ ਪੈਂਦਾ ਵਾਹਿਗੁਰੂ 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 ਵਾਹ ਉੱਚੀ ਉੱਚੀ ਬੋਲਣਾ ਪੈਂਦਾ ਹੈ ਪਹਿਲਾਂ ਸ਼ੁਰੂਆਤ ਇੱਥੋਂ ਹੀ ਹੋਏਗੀ ਫਿਰ ਆਪਣੇ ਆਪ ਸਿਮਰਨ ਅੰਦਰ ਪ੍ਰਵੇਸ਼ ਹੋ ਜਾਂਦਾ ਕੰਠ 'ਚ ਚੱਲਣ ਲੱਗ ਪੈਂਦਾ ਬੋਲਣ ਦੀ ਲੋੜ ਨਹੀਂ ਪੈਂਦੀ ਆਵਾਜ਼ ਬੰਦ ਹੋ ਜਾਂਦੀ ਚੱਲ ਰਿਹਾ ਹੁੰਦਾ ਆਵਾਜ਼ ਨਹੀਂ ਆਉਂਦੀ ਕੰਠ 'ਚ ਚੱਲਦਾ ਹੈ ਫਿਰ ਨਾਭੀ 'ਚ ਚੱਲਦਾ ਹੈ ਫਿਰ ਦਸਮ ਦੁਆਰ 'ਚ ਚੱਲਦਾ ਹੈ ਫਿਰ ਰੋਮ ਰੋਮ 'ਚ ਵੀ ਚੱਲਦਾ ਅਵਸਥਾ ਹੈ ਪਰ ਇੱਕਦਮ ਨਹੀਂ ਮਿਹਨਤ ਦੀ ਲੋੜ ਹੈ ਪ੍ਰਸ਼ਾਦਾ ਛਕ ਲਓ ਜਦੋਂ ਗਰਾਈ ਮੂੰਹ ਚ ਪਾਉਂਦੇ ਹੋ ਚਬਾਣੀ ਸ਼ੁਰੂ ਕਰ ਦਿੰਦੇ ਹੋ ਫਿਰ ਡੰਡੇ ਨਾਲ ਥੋੜਾ ਧੱਕਦੇ ਹੋ ਅੰਦਰ ਜਦੋਂ ਚਬਾਉਂਦੇ ਹੋ ਬਸ 1 ਮਿੰਟ 2 ਮਿੰਟ ਵਿੱਚ ਉਹ ਆਪੇ ਅੰਦਰ ਚਲੇ ਜਾਂਦੀ ਹੈ ਏਦਾਂ ਹੀ ਸਿਮਰਨ ਹੈ ਜਦੋਂ ਅਸੀਂ ਅੱਖਾਂ ਬੰਦ ਕਰਕੇ ਚੌਂਕੜਾ ਮਾਰ ਕੇ ਬਵਾਂਗੇ ਨਾ ਵਾਹਿਗੁਰੂ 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 ਏਦਾਂ ਜੱਪੀ ਜਾਓ ਜੱਪੀ ਜਾਓ ਜੱਪੀ ਜਾਓ